ਬੋਲਣ ਦੀ ਹਰ ਨਾਲ ਸ਼ੇਅਰ ਕਰਨੀ ਆ ਉਹ ਪਾਸ਼ਾ ਜਿਹੜਾ ਸ਼ਰਮ ਹੋ ਗਈ ਜੋ ਬੋਲੀ ਗੁਰੂਆਂ ਪ੍ਰਚਾਰ ਦੇ ਵਿੱਚ ਜੋ ਬੋਲੀ ਗੁਰੂਆਂ ਪ੍ਰਚਾਰ ਦੇ ਵਿੱਚ ਜੋ ਗਾਈ ਗਈ ਗੁਰੂ ਗੋਬਿੰਦ ਦੇ ਕਵੀ ਦਰਬਾਰ ਦੇ ਵਿੱਚ ਜਿਹਨੂੰ ਸੰਭਿਆ ਬਜ਼ੁਰਗਾਂ ਵਿਰਾਸਤ ਦੇ ਵਿੱਚ ਜੋ ਮਾਰੀ ਗਈ ਅੱਜ ਦੀ ਸਿਆਸਤ ਦੇ ਵਿੱਚ ਜਿਹਨੂੰ ਸੰਭਿਆ ਬਜ਼ੁਰਗਾਂ ਵਿਰਾਸਤ ਦੇ ਵਿੱਚ ਜੋ ਮਾਰੀ ਗਈ ਅੱਜ ਦੀ ਸਿਆਸਤ ਦੇ ਵਿੱਚ ਹੁੰਦੀ ਸੀ ਜੋ ਕਦੇ ਧ੍ਰੜਤਾ ਦਾ ਪ੍ਰਤੀਕ ਹੁੰਦੀ ਸੀ ਜੋ ਕਦੇ ਦ੍ਰਿੜਤਾ ਦਾ ਪ੍ਰਤੀਕ ਅੱਜ ਦੇ ਬੱਚਿਆਂ ਲਈ ਉਹ ਇੱਕ ਭਰਮ ਹੋ ਗਈ ਬੋਲਦਾ ਨਹੀਂ ਉਹਨੂੰ ਕੋਈ ਵੀ ਹੁਣ ਉਹ ਬਾਸ਼ਾ ਜੋ ਅੱਜ ਸ਼ਰਮ ਹੋ ਗਈ ਸਕੂਲਾਂ ਦੀ ਤਾਂ ਗੱਲ ਹੀ ਛੱਡੋ ਸਕੂਲਾਂ ਦੀ ਤਾਂ ਗੱਲ ਹੀ ਛੱਡੋ ਮਾਪੇ ਵੀ ਹੁਣ ਡਰਾਉਂਦੇ ਨੇ ਫਤਿਹ ਬੁਲਾਨੀ ਮਾੜੀ ਲੱਗੇ ਅੰਗਰੇਜ਼ੀ ਵਾਲੀ ਹਾਈ ਹੈਲੋ ਨਾਲੇ ਬੁਲਾਉਂਦੇ ਨੇ ਹਾਈ ਹੈਲੋ ਵੀ ਵੈਸੇ ਮਾੜੀ ਨਹੀਂ ਮਾੜਾ ਤਾਂ ਸਾਡਾ ਕਿਰਦਾਰ ਹੋ ਗਿਆ ਜੋ ਆਪਣੀ ਮਾਂ ਨੂੰ ਹੀ ਨਾ ਸਾਹਮ ਸਕੇ ਅੱਖਾਂ ਅੱਗੇ ਮਾਂ ਦਾ ਕੂੜ ਪ੍ਰਚਾਰ ਹੋ ਗਿਆ ਬੋਲਣ ਦੀ ਆਜ਼ਾਦੀ ਦੇ ਵਿੱਚ ਬੋਲਣ ਦੀ ਆਜ਼ਾਦੀ ਦੇ ਵਿੱਚ ਮਾਂ ਨੂੰ ਐਸਾ ਕੈਦ ਕੀਤਾ ਬੋਲਣ 'ਚ ਤਾਂ ਸ਼ਰਮ ਪਹਿਲਾਂ ਹੀ ਆਂਦੀ ਸੀ ਲੇਖਣ 'ਚ ਵੀ ਬੇਬੇ ਬਾਪੂ ਨੂੰ ਮਮ ਡੈਡ ਕੀਤਾ ਤੇ ਹੁਣ ਇਹ ਬੋਲਣ ਦੀ ਆਜ਼ਾਦੀ ਹੀ ਮਾਂ ਨੂੰ ਐਸਾ ਗੁਲਾਮ ਕਰ ਗਈ ਫਾਈਨ ਲੱਗਣ ਇਹਨੂੰ ਬੋਲਣ ਤੇ ਲੱਗ ਪਏ ਨੇ ਪਹਿਲੀ ਬੂੰਦ ਜੋ ਬਰਬਾਦੀ ਵਾਲੀ ਬਚਾਈ ਨਾ ਸੀ ਪਹਿਲੀ ਬੂੰਦ ਜੋ ਬਰਬਾਦੀ ਵਾਲੀ ਬਚਾਈ ਨਾ ਸੀ ਬਣ ਉਹੀ ਬੂੰਦ ਬਰਬਾਦੀ ਦੇ ਦਰਿਆ ਜਿਗ ਵਗ ਪਏ ਨੇ ਜਿਹਨੂੰ ਸਜਾਇਆ ਸੀ ਗੁਰੂਆਂ ਗ੍ਰੰਥ ਦੇ ਵਿੱਚ ਜਿਨੂੰ ਸਜਾਇਆ ਸੀ ਗੁਰੂਆਂ ਗ੍ਰੰਥ ਦੇ ਵਿੱਚ ਸ਼ਾਇਰਾ ਲਈ ਸੀ ਜੋ ਇੱਕ ਨਵਾਂ ਧਰਮ ਹੋ ਗਈ ਬੋਲਦਾ ਨਹੀਂ ਉਹਨੂੰ ਕੋਈ ਵੀ ਹੁਣ ਉਹ ਭਾਸ਼ਾ ਜੋ ਅੱਜ ਸ਼ਰਮ ਹੋ ਗਈ ਕੋਈ ਕਹਿ ਰਿਹਾ ਜਿਵੇਂ ਮੈਨੂੰ ਅੱਜਕੱਲ ਕਿ ਜਦ ਹੜ ਆਵੇ ਲੋਕ ਉਦੋਂ ਹੀ ਜਾਗਦੇ ਨੇ ਜਦ ਹੜ ਆਵੇ ਲੋਕ ਉਦੋਂ ਹੀ ਜਾਗਦੇ ਨੇ ਉਦੋਂ ਹੀ ਸਮਝ ਆਉਂਦੀ ਹੈ ਫਿਰ ਬਰਬਾਦੀ ਦੀ ਮਦਦ ਲਈ ਗੁਰੂ ਨੂੰ ਫਿਰ ਉਦੋਂ ਹੀ ਪੁਕਾਰਦੇ ਨੇ ਇਸੇ ਲਈ ਇਹ ਹੜ ਭਾਸ਼ਾ ਦੀ ਬਰਬਾਦੀ ਵਾਲਾ ਇਸੇ ਲਈ ਇਹ ਹੜ ਪਾਸ਼ਾ ਦੀ ਬਰਬਾਦੀ ਵਾਲਾ ਜਿਵੇਂ ਮੁੜ ਮੁੜ ਮੈਨੂੰ ਕਹਿ ਰਿਹਾ ਕਿ ਪੰਜਾਬ ਹਲੇ ਜੀਵੇਗਾ ਹੋਰ ਪੰਜਾਬ ਹਲੇ ਜੀਵੇਗਾ ਹੋਰ ਪੰਜਾਬ ਜੋ ਤਸੀਹੇ ਅੱਜ ਵੀ ਸਿਆਸਤ ਦੇ ਸਹਿ ਰਹੇ ਹੈ ਪਰ ਜੋ ਸਹਿ ਰਹੇ ਹੈ ਵਾਰ ਆਪਣੀ ਮਾਂ ਤੇ ਹੁੰਦੇ ਉਸ ਵਾਰ ਦਾ ਟਾਕਰਾ ਹੁਣ ਕਰਨਾ ਪਊ ਜੇ ਅੱਜ ਮਾਂ ਨੂੰ ਸਿਆਸਤ ਹੱਤੋਂ ਬਚਾਇਆ ਨਾ ਸੀ ਕੱਲ ਉਸੇ ਸਿਆਸਤ ਹੱਤੀ ਆਪ ਵੀ ਫਿਰ ਮਰਨਾ ਪਊ ਪਰ ਇਹ ਸੋਚ ਨਾਲ ਨਹੀਂ ਇਕੱਲਾ ਬਚਣਾ ਮਾਂ ਨੇ ਇਸ ਸੋਚ ਨਾਲ ਨਹੀਂ ਕੱਲਾ ਬਚਣਾ ਮਾਣੇ ਗੌਰਵ ਬਚੇਗੀ ਜਦ ਸੋਚ ਤੇਰਾ ਕਰਮ ਹੋ ਗਈ ਆ ਆਓ ਬਣਾਈਏ ਮੁਰ ਸਿਰ ਦਾ ਤਾਜ ਉਹਨੂੰ ਆਓ ਬਣਾਈਏ ਮੁਰ ਸਿਰ ਦਾ ਤਾਜ ਉਹਨੂੰ ਉਹ ਪਾਸ਼ਾ ਜੋ ਅੱਜ ਸ਼ਰਮ ਹੋ ਗਈ ਉਹ ਪਾਸ਼ਾ ਜੋ ਅੱਜ ਸ਼ਰਮ ਹੋ ਗਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ